ਅਟੈਚ ਬਾਥ ਚੋਂ ਕਣਕ ਰੰਗੇ ਤੌਲੀਏ ਨਾਲ ਹੱਥ ਪੂੰਝਦਾ ਹੋਇਆ ਨਿਕਲਿਆ ਤੇ ਚਿੱਟੀ ਚਾਦਰ ਚੜੇ ਰੈਕਸੀਨ ਦੇ ਸੋਫੇ ਤੇ ਬਹਿ ਗਿਆ। ਕਹਾਣੀ ਦਾ ਨਾਮ ਤੌਲੀਆ। ਛੁੱਟੀ ਤੋਂ ਘੰਟਾ ਕੁ ਮਗਰੋਂ ਦਫ਼ਤਰ ਦੇ ਕਮਰੇ ਦੀ ਅੰਦਰੋਂ ਲੱਗੀ ਕੁੰਡੀ ਬਾਹਰ ਦੇ 45 ਸੈਂਟੀਗ੍ਰੇਡ ਨੂੰ ਮੂੰਹ ਚੜਾ ਰਹੀ ਸੀ ਕਿ ਨੁੱਕਰ ਚੋਂ UPS ਦੀ ਨਿੱਕੀ ਜਿਹੀ ਚੀਕ ਨਾਲ ਬਿਜਲੀ ਦਾ ਨਿਜ਼ਾਮ ਬਦਲ ਗਿਆ। AC ਬੰਦ ਹੋ ਗਿਆ ਜਦਕਿ TV ਤੇ ਇੱਕ ਐਨਰਜੀ ਸੇਵਰ ਨੇ ਇਸ ਤਬਦੀਲੀ ਦਾ ਕੋਈ ਅਸਰ ਨਾ ਲਿਆ। 3 ਐਨਰਜੀ ਸੇਵਰ ਬੁੱਝਣ ਨਾਲ ਕਮਰੇ ਦਾ ਚਾਨਣ ਗੁਜ਼ਾਰੇ ਜੋਗਾ ਰਹਿ ਗਿਆ ਤੇ TV 'ਚ ਜਦੀਦ ਮਸੀਕੀ ਦੇ ਡਾਂਸ ਤੇ ਝਟਕਿਆਂ ਨਾਲ ਬਦਲਦੇ ਹੋਏ ਰੰਗ ਬਿਰੰਗੇ ਚਾਨਣ ਭਰੇ ਸੀਨ ਕਮਰੇ ਦੀ ਫਜ਼ਾ ਤੇ ਆਪਣਾ ਚੋਖਾ ਅਸਰ ਛੱਡਣ ਲੱਗ ਪਏ। ਇੰਜ ਉੱਚੀ ਕਰਕੇ ਕੰਧ ਨਾਲ ਲੱਗੀ ਕੈਦ ਆਜ਼ਮ ਦੀ ਫੋਟੋ ਤੇ ਇੱਕ ਤਜਰੀਦੀ ਪੇਂਟਿੰਗ ਸਮੇਤ ਤਕਰੀਬਨ ਹਰ ਚੀਜ਼ ਦਾ ਇੱਕ ਰੰਗ ਆਉਂਦਾ ਸੀ ਤੇ ਇੱਕ ਜਾਂਦਾ ਸੀ। ਜਵਾਨੀ ਦੇ ਕੈਲੰਡਰ ਦੀਆਂ ਆਖਰੀ ਤਾਰੀਖਾਂ 'ਚ ਖਲੋਤਾ ਆਪਣੇ ਤੋਂ ਚਿੱਟੀ ਸ਼ਲਵਾਰ ਵਾਲਾ ਗਲੋਂ ਨੰਗਾ ਜਣਾ ਅਟੈਚ ਬਾਥ 'ਚੋਂ ਕਣਕ ਰੰਗੇ ਤੌਲੀਏ ਨਾਲ ਹੱਥ ਪੂੰਝਦਾ ਹੋਇਆ ਨਿਕਲਿਆ ਤੇ ਚਿੱਟੀ ਚਾਦਰ ਚੜ੍ਹੇ ਰੈਕਸੀਨ ਦੇ ਸੋਫੇ 'ਤੇ ਬਹਿ ਗਿਆ। ਅੱਧਾ ਕੁ ਘੰਟਾ ਪਹਿਲੋਂ ਆਈ ਕੁੜੀ ਆਖਰੀ 2 ਕੱਪੜਿਆਂ 'ਚ ਉਹਦੇ ਸੱਜੇ ਪਾਸੇ ਦੂਜੇ ਸੋਫੇ 'ਤੇ ਉਹਦੇ ਵੱਲ ਲੱਤਾਂ ਲੰਮੀਆਂ ਕਰਕੇ ਟੇਢੀ ਪਈ ਹੋਈ ਹੈ, ਜਿਹਦੇ ਇੱਕ ਹੱਥ ਵਿੱਚ TV ਦਾ ਰਿਮੋਟ ਹੈ ਤੇ ਦੂਜੇ 'ਚ ਸੌੜੇ ਮੂੰਹ ਵਾਲਾ ਸ਼ਰਾਬ ਦਾ ਗਲਾਸ। ਜਣਾ ਆਪਣੀ ਸੁਨਹਿਰੀ ਚੈਨ ਵਾਲੀ ਕੀਮਤੀ ਘੜੀ ਤੋਂ ਟਾਈਮ ਵੇਖਦਾ ਹੋਇਆ ਉੱਠਿਆ ਤੇ ਵੱਡੇ ਮੇਜ਼ 'ਤੇ ਪਈ ਉਹਦੀ ਸਲਵਾਰ ਕਮੀਜ਼ ਦੇ ਥੱਲੇ ਆਈ ਕਾਲੀ ਚਾਦਰ ਦਾ ਲਮਕਿਆ ਹੋਇਆ ਹਿੱਸਾ ਮੇਜ਼ 'ਤੇ ਰੱਖਦਾ ਹੋਇਆ ਉਹਦੇ ਸੋਫੇ 'ਤੇ ਬਹਿ ਗਿਆ। ਨਜ਼ਰਾਂ ਟਕਰਾਈਆਂ ਤੇ ਉਹਨੇ TV ਬੰਦ ਕਰਕੇ ਰਿਮੋਟ ਨਾਲ ਦੇ ਸੋਫੇ 'ਤੇ ਸੁੱਟ ਦਿੱਤਾ ਅਤੇ ਸ਼ਰਾਬ ਦਾ ਆਖਰੀ ਘੁੱਟ ਭਰ ਕੇ ਗਲਾਸ ਕੋਲ ਪਏ ਸਟੂਲ 'ਤੇ ਰੱਖਦੀ ਹੋਈ ਸਿੱਧੀ ਹੋ ਕੇ ਬਹਿ ਗਈ। TV ਬੰਦ ਹੋਣ ਨਾਲ ਕਮਰੇ ਨੂੰ ਸੱਪ ਸੁੰਘ ਗਿਆ। ਆਵਾਜ਼ ਆ ਰਹੀ ਸੀ ਤੇ ਬਸ ਕੰਧ ਨਾਲ ਲੱਗੇ ਵਾਲ ਕਲਾਕ ਦੀ ਟਿਕ ਟਿਕ ਟਿਕ। ਵੇਲੇ ਦਾ ਅਹਿਸਾਸ ਦਵਾਉਂਦੀ ਹੋਈ ਘੜੀ ਦੀ ਟਿਕ ਟਿਕ ਜਣੇ ਤੋਂ ਬਰਦਾਸ਼ਤ ਨਾ ਹੋਈ ਤੇ ਉਹਨੇ ਉੱਠ ਕੇ ਛੱਤ ਵਾਲੇ ਪੱਖੇ ਦਾ ਬਟਨ ਨੱਪ ਦਿੱਤਾ ਅਤੇ ਸਪੀਡ ਤਕਰੀਬਨ ਆਖਰੀ ਹੱਦ ਤੱਕ ਘੱਟ ਕਰ ਦਿੱਤੀ। ਪੱਖੇ ਦੀ ਭਾਰੀ ਤੇ ਰੋਬਦਾਰ ਆਵਾਜ਼ ਘੜੀ ਦੀ ਆਵਾਜ਼ ਤੇ ਗਾਲਬ ਆ ਗਈ, ਜਿਵੇਂ ਕੋਈ ਵੱਡਾ ਵਕੀਲ ਕਿਸੇ ਸੱਚੇ ਬੰਦੇ ਦੀ ਆਵਾਜ਼ ਨੂੰ ਨੱਪ ਲੈਂਦਾ। ਕੁੜੀ ਨੇ ਜਣੇ ਦੀਆਂ ਅੱਖਾਂ 'ਚ ਅੱਖਾਂ ਪਾਉਂਦਿਆਂ ਹੋਇਆਂ ਕੋਲ ਪਏ ਡੱਬੇ 'ਚੋਂ ਝਟਕੇ ਨਾਲ 2 ਕੁ ਟਿਸ਼ੂ ਪੇਪਰ ਖਿੱਚੇ ਤੇ ਆਪਣੇ ਸ਼ਰਾਬੀ ਬੁੱਲਾਂ ਤੋਂ ਗੂੜੇ ਰੰਗ ਦੀ ਸੁਰਖੀ ਦੀ ਪਤਲੀ ਜੀ ਤੈ ਬੜੀ ਬੇਰਹਿਮੀ ਨਾਲ ਸਾਫ਼ ਕਰ ਦਿੱਤੀ। ਦੋਹਾਂ ਦੀ ਮੁਸਕਰਾਹਟ ਨੇ ਇੱਕ ਦੂਜੇ ਨੂੰ ਆਪਣੇ ਮਲੇਟੇ ਵਿੱਚ ਲੈ ਲਿਆ ਤੇ ਹੌਲੀ ਹੌਲੀ ਗੱਲਾਂ ਕਰਨ ਦੀ ਆਵਾਜ਼ ਕਮਰੇ ਦੀ ਮਸ਼ੀਨੀ ਜੀ ਫਜ਼ਾ 'ਚ ਘੁਲ ਮਿਲ ਗਈ। 10 ਕੁ ਮਿੰਟਾਂ ਮਗਰੋਂ ਪਾਉਣੀ ਬੋਤਲ ਅੱਧੀ ਹੋ ਗਈ ਤੇ ਜਣੇ ਨੇ ਸ਼ਰਾਬ ਵਾਲਾ ਸਟੂਲ ਇੱਕ ਪਾਸੇ ਕਰਕੇ ਪੱਖੇ ਦੀ ਸਪੀਡ ਵਧਾ ਦਿੱਤੀ, ਜਿਹਦੇ ਨਾਲ ਵੱਡੇ ਮੇਜ਼ 'ਤੇ ਪਏ ਹੋਏ ਦੋਹਾਂ ਦੇ ਕੱਪੜੇ ਹਿੱਲਣ ਜੁਲਣ ਲੱਗ ਪਏ। ਹੁਣ ਕੰਧ ਨਾਲ ਲੱਗੀ ਘੜੀ ਦੀ ਆਵਾਜ਼ ਦਾ ਅਹਿਸਾਸ ਤਕਰੀਬਨ ਮੁੱਕ ਚੁੱਕਿਆ ਸੀ। ਕੁਝ ਚਿਰ ਮਗਰੋਂ ਹੀ ਜਣੇ ਨੇ ਆਪਣਾ ਪਿੰਡਾ ਸਾਫ਼ ਕਰਕੇ ਤੌਲੀਆ ਉਹਦੇ ਅੱਗੇ ਸੁੱਟਿਆ ਤੇ ਬਾਥਰੂਮ 'ਚ ਵੜਨ ਤੋਂ ਪਹਿਲਾਂ ਪੱਖਾ ਬੰਦ ਕਰ ਦਿੱਤਾ, ਕਿਉਂ ਜੇ ਇਸ ਦੌਰਾਨ ਬਿਜਲੀ ਆਉਣ ਨਾਲ AC ਚੱਲ ਪਿਆ ਸੀ। ਪੱਖਾ ਬੰਦ ਹੋਇਆ ਤੇ ਮੇਜ਼ 'ਤੇ ਖੁੱਲ੍ਹੇ ਹੋਏ ਅੰਗਰੇਜ਼ੀ ਨਾਵਲ ਦੇ ਵਰਕਿਆਂ ਨੂੰ ਸੁੱਖ ਦਾ ਸਾਹ ਆ ਗਿਆ। ਹੁਣ ਜਣਾ ਬਾਥਰੂਮ 'ਚ ਸੀ ਤੇ ਉਹ ਅੱਖਾਂ ਬੰਦ ਕਰਕੇ ਸੋਫੇ 'ਤੇ ਪਈ ਠੰਡਕਾ ਮਹਿਸੂਸ ਕਰ ਰਹੀ ਸੀ। ਅਚਨਚੇਤੀ ਲਾਗੇ ਹੀ ਮਸੀਤ ਦੇ ਸਪੀਕਰ ਦੇ ਮਰਦਾਨਾ ਜਿਹੇ ਖੜਾਕ ਨਾਲ ਉਹ ਥੋੜ੍ਹਾ ਕੁ ਤ੍ਰਿਪਕੀ ਸਿੱਧੀ ਹੋ ਕੇ ਬਹਿਣ ਲੱਗੀ ਤੇ ਸੋਫੇ ਦੀ ਢੋ 'ਤੇ ਲਮਕੇ ਹੋਏ ਉਹਦੇ ਆਖਰੀ ਕੱਪੜੇ ਕਮਰੇ ਦੀ ਸਲਾਬੀ ਕੰਧ ਨਾਲ ਵਿੱਥ 'ਚ ਡਿੱਗ ਪਏ, ਜਿਨ੍ਹਾਂ ਨੂੰ ਵੇਖ ਕੇ ਅੰਦਰੋਂ ਲੱਗੀ ਕੁੰਡੀ ਦਾ ਲਮਕਿਆ ਹੋਇਆ ਮੂੰਹ ਹੋਰ ਲਮਕ ਗਿਆ। ਇੰਨੇ 'ਚ ਮਸੀਤ ਦੇ ਸਪੀਕਰ 'ਚੋਂ ਅਜ਼ਾਨ ਸ਼ੁਰੂ ਹੋ ਗਈ। ਉਹਨੇ ਅੱਗੇ ਪਿਆ ਕਣਕ ਰੰਗਾ ਤੌਲੀਆ ਫੜ ਕੇ ਆਪਣੇ ਸਿਰ 'ਤੇ ਰੱਖਿਆ ਤੇ ਅੱਖਾਂ ਬੰਦ ਕਰਕੇ ਫਿਰ ਠੰਡਕਾਂ 'ਚ ਗੁਆਚ ਗਈ।